मेरा टंगा कितने है ना तुझे कितने रखे हो हाँ जी कल जी सारे नू हाँ की है नहीं कंगा ते आज काम तो छुट्टी आ गई फाइनली बड़े दिन बाद नहीं सर पिछले हफ्ते भी छुट्टी जिस तरह फिल्म देखने गई पहला तो सासी कल जी सारे नू तो वेलकम बैक थोड़े अपने यूट्यूब चैनल नव हैप्पी पुलर दे विच तो उम्मीद कर दे तो उम्मीद करते तुम सारे ने ठीक ठाक होवोगे तो आप कैंडी कह रहे हैं तो अज चले सम एक दो काम की मैं तो मेरा काम यही घेंट ही घेंट पर ना मैंने एक होर थोड़े घेंट काम की की कहते होंगे उन्होंने की मिली आ इतलाह मिली आ तो अज आप चले उन्हें वास्ते अप्लाई कर नाले होर की आ हाँ तो एक सानू होर काम आ किसी एजेंट को मिल जाना है थोड़ा जो अज आप एक उत्थे चले हाँ ब्लॉग का कोई प्लैन तो नहीं नवदीपा सिंह कहता क्यों ना शुरू कर दिता जाए तो मैं क्यों ना कर दिता जाए तो नवदीपा सिंह तो हजे तैयार होने वे लगा हुआ मैनू कि चिर हो गया मैं कह दिया चल चल ना मैं तो तैयार होगी चल हिसाब ला लो मैं इन्ना आ जाना ही मैं उदे क्या नवदीप चल मैं मिटा ना गया मैं तो बस समझ ला तैयार होगी क्वार्टर निकले जदू आ तो सारा कोई आदा मैंने सारी जिंदगी नहीं पता लगना कि इतने कोई दवानियां तवानियां भी होंगे है नवो उत्थे काम लगन करके ये चीजा पता लग गई मैनू है ना तो सच ना मैं काम का व्लॉग भी बनावा नवो एक दिन चंगा तो सर मैं बना मैं ट्राई करता कल छुट्टी अपन दो दिन छुट्टियां मौजा च जिदन मैंने काम का उन्होंने ना यार स्टोर आ एयरपोर्ट के अंदर घट्टो घट भी तीह स्टोर आ कभी किसी स्टोर से ड्यूटी नहीं कभी किसी स्टोर से सो चलो उसे सारा कुछ दसांगे आप शूट करांगे तो पहला मेक श्योर सारे चैनल सबसक्राइब किया होना जहाँ नहीं किया कर लो ना कर चलो मिलते हैं यार इन्हू कटिए तो नाले आ भी किट कुट इन मोडे से पाइए लिफाफा पाइए इन तेन कटिए बाय बाय मिलते हैं आप आह अपने को पे ने तरह तरह के पकवान इनू कहें मेरे वीरो बर्फी इनू कहें मेरे वीरो कल सच की हो वो इनू कहें मेरे वीरो लवू की कहते हैं कल उ जाके कहती आगरे का पेटा दे दो मूह मूह वाले वेखण तुम्हें दस्या कि नहीं तो इनू कहें मेरे वीरो लड्डू मोती चूर के लड्डू तो आप हवेंगे आप हवेंगे लड्डू आया सिम सिम क्या ही बात ने क्या मेरे वीरो कहते ने दही आया मूँह च पानी कहे दे कड़ ला इन कुड़ी ने फिर पेठा खान की पै गई नमो जो अज लेट हो गए ना दो काम माता मां वेखी जुत्तियां फिर दस लेटर बंद कर दे है मेकअप किया ज्यादा नहीं लगता तेरे वैसे अपना प्लेस फेवरेट वन फेवरेट वन सही ना धंधा कि जिदा नॉर्मली अपना घर जमें उत्थे है ना उतो सीधा बारों बार जाके सीधा स्टॉप वालों पर अं करी दा उतो ऐनु आ के सारा ले घूम के ऐसी जाके फिर उधर न जाई दा लेट कराता साडे अज दो थावां ते जाण दा प्लान सी आ कुड़ी करके कम लेट हो गया दोवां करके
ਇਹ ਕੁੜੀ ਕਰਕੇ ਸਾਡਾ ਸਾਰਾ ਪਲਾਨ ਖਰਾਬ ਹੋ ਗਿਆ ਅੱਜ ਜ਼ਿੰਦਗੀ ਬਰਬਾਦ ਹੋ ਗਈ ਨਹੀਂ ਨਹੀਂ ਤੇ ਨਾਲ ਤੇ ਚੱਲ ਭਾਈ ਮਨਾਲੀਏ ਫਿਰ ਮਿਲਦੇ ਆ ਲੈ ਤੂੰ ਆ ਜਾ ਇਹ ਤੇ ਕੜੀ ਆ ਮੈਂ ਕਿਹਾ ਬੱਸ ਢੀਕਦੀ ਆ ਬੱਸ ਆਸਾ ਚੰਦੇ ਦੀਦੇ ਨਹੀਂ ਹੁੰਦਾ ਇੱਥੇ ਢੀਕਣੇ ਪਹਿਲੀ ਬੱਸ हमने की है अपने सारे तो अगे जाके लगी जेडी बस ना भीड़ होंगी मैं ना बस चढ़ती रही मेनु कि बह के जाने हना चुप करो जिथे आना सिर्फ पांच तो सात मिनट लगने बस टिकट पहुंचते थे पिछे चार पांच जने होर सी तो मेरे दंद निकलने पहला तो फिर मेरा गुस्सा जड़े कि मैं रोकी है नहीं सा नहीं एक मिनट सारे तो पहले नंबर पे कौन लगा गोए अगे जाना तो सी गई फिर जो तू क्या चलो इतना गुस्सा चढ़ा में कहते ने चोपर दूजी बस ते बह चुके दूजी बस ते विच ओ भी उच्चियां सीटां ते भुख लगी हुई संग सुंग सुके पे ने सो पहला पहला कुछ खाई गए मैं जवाक ओ बैठा किसी नूं साडा ख्याल ही कोई नी कोई नी की कर सकते पानी इन एक आह नहीं मुकते पता नहीं की कुछ घरे पिया नल वरतना इन्हों लैना देना तो फिर भी इन्हें आ चीजा नो पे रख दे तेरा डालर आता ही हजार का बनिया सीधा ही कॉन्फिडेंस मैं ये भी समान छट जाना ही पाया जिन्ना मर्जी लोड़ होंगी इन्हों की नबू कहते जेब च पाला महा मैं ऐ करता जाऊँ दूर ही पता लगे ग्रोसरी करके आए ग्रोसरी लैके आए कुछ नहीं अजे एक होर स्टोर से जाना महा पता लगे ग्रोसरी करके आए ग्रोसरी आवे इत्थों जाना चलो भाई हुण आपां एक होर स्टोर से जाना अजे झाड़ू लैना झाड़ू लैना झाड़ू कहिंदे ने हुण चोबर दूजी थां ते ग्रोसरी करन सब्जियां लैना आए ओथे थोड़ियां जिहियां महंगियां लगियां जिड्डा पैकेट बड़ी फिर लेज दा एप्पल खरीदे हुए चलो चलो हैप्पी
ਤੇ ਜੁੱਤੀਆਂ ਪੈਣੀਆਂ ਨਾ ਝਾੜੂ ਦੇਣ ਵਾਲਾ ਸੀ ਇੱਧਰ ਡਾਲਰ ਪਾਵਰ 'ਚ ਮਿਲ ਜਾਂਦਾ ਅਤੇ ਇਹ ਕਹਿੰਦੀ ਨਹੀਂ ਝਾੜ ਨਹੀਂ ਲੈ ਕੇ ਜਾਣਾ ਕਿ ਚੱਕਣਾ ਪਊਗਾ ਹੁਣ ਅਤੇ ਆਹ ਬੰਦ ਹੋਇਆ ਪਿਆ ਡਾਲਰ ਪਾਵਰ 'ਚ ਮੈਂ ਵੇਖਲਾ ਲੈ ਵੀ ਆਉਣਾ ਚੰਗੀ ਕਿਸਮਤ ਆ ਨਾ ਇਹਦੀ ਪਹਿਲਾਂ ਇੱਕ ਗੱਲ ਤੁਹਾਨੂੰ ਦੱਸਾਂ ਮੈਂ ਨਾ ਅਨਮੋਲ ਨੂੰ ਅਤੇ ਧਰਮਪ੍ਰੀਤ ਨੂੰ ਦੋਨਾਂ ਨੂੰ ਰੱਖੜੀ ਭੇਜੀ ਤਾਂ ਦੋਨੇ ਹੀ ਬੇਵਕੂਫ ਅਨਮੋਲ ਕਿੱਸਾ ਸਾਰਿਆਂ ਨੂੰ ਪਤਾ ਲੱਗ ਗਿਆ ਅਤੇ ਚਲੋ ਉਹਦਾ ਵਲੌਗ 'ਚ ਵੀ ਆਜੂਗਾ ਸਾਰਾ ਕੁਝ ਜਿਵੇਂ ਵੀ ਹੈ ਨਾ ਉਹ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਧਰਮਪ੍ਰੀਤ ਇਹਨੇ ਐਵੇਂ ਸ਼ੋਅ ਕਰਾਉਣ ਡਿਆ ਸਵੇਰੇ ਕਿ ਚੰਗੀ ਦੇਖਣਾ ਗੱਲ ਨਹੀਂ ਇਹ ਉਹ ਕਹਿੰਦਾ ਇਕੱਲੀ ਮਠਿਆਈ ਪਹੁੰਚੀ ਅਤੇ ਰੱਖੜੀ ਵੀ ਨਾਲ ਭੇਜ ਦਿੰਦੀ ਇਹਨਾਂ ਨੂੰ ਕਿਹਾ ਮੈਂ ਬੇਵਕੂਫ ਬਣਾਉਣ ਡਿਆ ਅਤੇ ਮੈਨੂੰ ਸੁਬਹ ਕਾਲ ਕਰਕੇ ਕਹਿੰਦਾ ਕੀ ਭੇਜਿਆ ਨਹੀਂ ਤੂੰ ਮੈਂ ਕਿਹਾ ਮੈਂ ਤਾਂ ਕੁਛ ਨਹੀਂ ਭੇਜਿਆ ਪਹਿਲਾਂ ਨਾ ਮੈਂ ਮੁੱਕਰ ਗਈ ਕਿਉਂਕਿ ਨਾ ਉਹ ਕਿਤੇ ਹੋਰ ਕਿਸੇ ਹੋਰ ਸਿਟੀ 'ਚ ਗਿਆ ਹੋਇਆ ਸੀ ਘੁੰਮਣ ਲਈ ਅਤੇ ਮੈਨੂੰ ਕਹਿੰਦਾ ਕਹਿੰਦੀ ਕਿ ਐਵੇਂ ਕਹਿੰਦਾ ਮੈਂ ਕਿਹਾ ਤੂੰ ਉਹਨੂੰ ਕਹਿੰਦੇ ਉਹਨੂੰ ਕਿ ਕੋਈ ਨਹੀਂ ਪਤਾ ਲੱਗ ਗਿਆ ਕੱਲੀ ਮਠਿਆਈ ਆਈ ਹੈ ਕੱਲੀ ਮਠਿਆਈ ਭੇਜੀ ਮੈਂ ਹੋਰ ਕੀ ਭੇਜਿਆ ਅਤੇ ਕਹਿੰਦਾ ਰੱਖੜੀ ਵੀ ਭੇਜ ਦਿੰਦੀ ਹੈ ਨਾ ਰੱਖੜੀ ਭੇਜ ਦਿੰਦੀ ਕਿ ਭੋਰਾ ਮੈਨੂੰ ਵੀ ਹੋ ਜਾਂਦਾ ਮਤਲਬ ਉਹ ਹਜੇ ਤੱਕ ਇਹ ਪ੍ਰਟੈਂਡ ਕਰਦਾ ਪਿਆ ਕਿ ਮੈਂ ਕੁਛ ਨਹੀਂ ਮੈਂ ਰੱਖੜੀ ਨਹੀਂ ਭੇਜੀ ਹੁਣ ਮੈਨੂੰ ਵਿੱਚ ਵਿੱਚ ਤਾਂ ਮੈਨੂੰ ਇਹ ਟੈਨਸ਼ਨ ਲੱਗੀ ਹੋ ਕਿ ਕੀ ਪਤਾ ਸੱਚੀ ਨਹੀਂ ਪਹੁੰਚੀ ਉੱਥੇ ਹੈ ਨਾ ਅਤੇ ਦੂਜੀ ਗੱਲ ਇਹ ਕੀ ਪਤਾ ਪਕਾਈ ਮਾਰੀ ਜਾਂਦਾ ਪਿਆ ਹੈਪੀ ਦਾ ਕਹਿਣਾ ਇਹ ਹੈ ਕਿ ਉਹ ਮੈਨੂੰ ਝੂਠ ਪਕਾਉਂਦਾ ਪਿਆ ਮੈਂ ਪਕਾਉਂਦਾ ਪਿਆ ਅਤੇ ਹੁਣ ਮੈਂ ਫੋਨ ਲਾਉਂਦੀ ਹਾਂ ਉਹਨੂੰ ਪਤਾ ਨਹੀਂ ਕੀ ਆ ਸਵੇਰ ਦੀ ਲਾਈਵ ਫੋਨ ਨੇ ਸਾਰਿਆਂ ਨੂੰ ਹੈਲੋ ਸੁੱਤਾ ਪਿਆ ਸੀ ਓ ਲੈ ਸੋਰੀ ਸੋ ਹੁਣ ਜਦੋਂ ਉੱਠਿਆ ਫਿਰ ਉਹਦਾ ਫੋਨ ਕਰੀ ਓਕੇ ਬਾਏ ਗਲਤੀ ਸੇ ਲੱਗਿਆ ਓਕੇ ਬਾਏ ਹਾਏ ਹਾਏ ਕੰਮ ਹੀ ਸੌਰ ਗਿਆ ਕਹਿੰਦੇ ਨੇ ਚੁੱਭਰ ਆਪਣੇ ਫੇਵਰੇਟ ਪਲੇਸ ਦੇ ਵਿੱਚੋਂ ਨਹੀਂ ਜਾਣ ਡਾਏ ਨੇ ਮਤਲਬ ਭਾਰੀ ਗਿੱਟ ਨਾ ਭੱਜ ਜਾਣਾ ਐਵੇਂ ਭੱਜ ਗਿਆ ਲਓ ਜੀ ਚੋਬਰ ਹਾਏ ਹਾਏ ਬੋਲੀ ਜਾਵੇ ਚੀਜ਼ ਮੀਡੀਅਮ ਪੀਜ਼ਾ ਹੈ ਤੇ ਮੈਂ ਤਾਂ ਹੈਪੀ ਆਰਾਮ ਨਾਲ ਬੈਠੇ ਹੋਏ ਤੇ ਮੈਂ ਕਿਹਾ ਕੋਈ ਹੈਗਾ ਤਾਂ ਹੈ ਨਹੀਂ ਗਾ ਮੈਂ ਕਿਹਾ ਸਾਨੂੰ ਨਹੀਂ ਲੱਗਦਾ ਆਵਾਜ਼ ਮਾਰੀ ਮੈਂ ਬਿੱਲ ਜਿਹਾ ਲੈ ਕੇ ਚਲੀ ਗਈ ਉਹਨੇ ਫੜਾ ਤਾ ਮੈਂ ਕਿਹਾ ਮੈਂ ਤਾਂ ਚੀਜ਼ ਵਾਲਾ ਕੀਤਾ ਨਹੀਂ ਮੈਂ ਕਿਹਾ ਚਿਕਨ ਸੀ ਉਹ ਵਿਚਾਰੀ ਤਾਂ ਖਾਏ ਜਾ ਕੇ ਫਿਰ ਮੈਂ ਕਿਹਾ ਚੱਲ ਇੰਡੀਅਨ ਸੀਗੀ ਆਪਣੀ ਮੈਂ ਕਿਹਾ ਚੱਲ ਕੋਈ ਨਾ ਭੈਣ ਸਾਰਾ ਸਾਡਾ ਸਾਰਾ ਉਵੇਂ ਹੀ ਪਿਆ ਹੈ ਪਰ ਇਹਨੂੰ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਨ ਤੋਂ ਵੇਲ ਨਹੀਂ ਹੈਗੀ ਅਤੇ ਚਲੋ ਠੀਕ ਹੈ ਯਾਰ ਇੱਥੇ ਆਪਾਂ ਆਪਣੇ ਵਲੌਗ ਦੀ ਕਰਦੇ ਹਾਂ ਐਂਡਿੰਗ ਚਲਾ ਹੀ ਲਵੋ ਐਂਡਿੰਗ ਕਰੋ ਮਿਲਦੇ ਅਗਲੇ ਵਲੌਗ 'ਚ ਉਦੋਂ ਤੱਕ ਨਹੀਂ ਬਾਏ ਅਤੇ ਜਿਹਨਾਂ ਦਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਕਰ ਲਓ ਅਤੇ ਇੱਕ ਚੀਜ਼ ਹੋਰ ਵੀ ਕਹਿਣੀ ਸੀ ਅਤੇ ਇੱਕ ਚੀਜ਼ ਹੋਰ ਵੀ ਕਹਿਣੀ ਸੀ ਹੈ ਨਾ ਜਿੰਨੇ ਕੁ ਜਾਣੇ ਆਪਾਂ ਨੂੰ ਮਾੜੇ ਮੋਟ ਵੀ ਦੇਖਦੇ ਆ ਹੈ ਨਾ ਅਤੇ ਉਹਨਾਂ ਵਿੱਚ ਜੇ ਅੱਧੇ ਜਿਹੜੀ ਮੈਂ ਅੱਜ ਨੋਟ ਕੀਤੀ ਮੈਂ ਨਵਦੀਪ ਨੂੰ ਕਹਿ ਅੱਜ ਨਹੀਂ ਮੈਂ ਸ਼ੁਰੂ ਤੋਂ ਨੋਟ ਕਰਦਾ ਪਿਆ ਸੀ ਅਤੇ ਮੈਂ ਇਹਨੂੰ ਕਹਿੰਦਾ ਸੀ ਕਿ ਆਪਾਂ ਵੀ ਯਾਰ ਇੱਦਾਂ ਹੈ ਨਾ ਕਿ ਹੋਵੇ ਤਾਂ ਕਿੱਡੀ ਵਧੀਆ ਚੀਜ਼ ਆ ਕਿ ਯਾਰ ਇੱਥੇ ਚਾਰੇ ਬੰਨੇ ਰੁੱਖ ਹੀ ਰੁੱਖ ਆ ਹਰ ਇੱਕ ਬੰਨੇ ਜਿੱਦਾਂ ਮਰਜ਼ੀ ਵੇਖ ਲਓ ਪੰਜਾਬ 'ਚ ਇਹ ਚੀਜ਼ ਸੁਣੀ ਜਾਂਦੀ ਹੁੰਦੀ ਸੀ ਕਿ ਆਪਣੇ ਇੰਡੀਆ 'ਚ ਜ਼ਿਆਦਾ ਉਹ ਇਨਵਾਇਰਮੈਂਟ ਜ਼ਿਆਦਾ ਵਧੀਆ ਸੀਗਾ ਹੈ ਨਾ ਪਰ ਹੁਣ ਆਪਣੇ ਜਿਹੜੇ ਸਾਰੇ ਦਰਖਤ ਵਗੈਰਾ ਘੱਟਦੇ ਜਾਂਦੇ ਆ ਇੱਥੇ ਦੇਖੋ ਇੱਥੇ ਹਰ ਘਰ ਅੱਗੇ ਗ੍ਰੀਨਰੀ ਆ ਕਿਤੇ ਵੀ ਜਾਓ ਇੰਨੇ ਕੁ ਬੂਟੇ ਆ ਨਾ ਯਾਰ ਇੰਨੇ ਕੁ ਜਿੱਧਰ ਨੂੰ ਮਰਜ਼ੀ ਝਾਤੀ ਮਾਰ ਲਓ ਦਰਖਤ ਹੀ ਦਰਖਤ ਆ ਸੋ ਪਲੀਜ਼ ਰਿਕੁਐਸਟ ਹੈ ਜਿੰਨੇ ਕੁ ਜਾਣੇ ਵੀ ਆਪਣੇ ਵਲੌਗ ਦੇਖਦੇ ਆ ਹੈ ਨਾ
ਜਿੰਨੇ ਕਿ ਜਣੇ ਲਗਾ ਸਕਦੇ ਆ ਸੋ ਜਰੂਰ ਲਾਇਓ। ਮੈਂ ਨਹੀਂ ਕਹਿੰਦਾ ਕਿ ਮੈਨੂੰ ਪਤਾ ਕਿ ਅੱਜ ਕੱਲ ਕੌਣ ਕਿਸੇ ਦੀ ਮੰਨਦਾ ਹੁੰਦਾ ਹੈ, ਫਿਰ ਵੀ ਟਰਾਈ ਕਰਿਓ ਹਨਾ। ਮੈਂ ਆਪਣਾ এনवायरमेंट ਐਸਾ ਵਧੀਆ ਹੋਵੇ ਸਾਡਾ ਕੋਈ ਫਾਇਦਾ ਨਹੀਂ ਹਨਾ। ਸੋ ਆਪਦੇ ਘਰੇ ਹੀ ਲਾ ਲਓ, ਘਰ ਦੇ ਬਾਹਰ ਲਾ ਲਓ। ਸੋ ਜਿਹੜੇ ਵੀ ਮੇਰੇ ਵੀਰੂਰ ਹਨਾ ਭੈਣਾਂ ਲਾਉਣਗੀਆਂ, ਸੋ ਸਾਨੂੰ ਸਟੋਰੀ ਮੈਂਸ਼ਨ ਕਰਿਓ, ਅਸੀਂ ਬੈਕ ਮੈਂਸ਼ਨ ਜ਼ਰੂਰ ਕਰਾਂਗੇ ਉਹਨਾਂ ਦੇ। ਤੇ ਹੋ ਸਕੇ ਤਾਂ ਜ਼ਰੂਰ ਹਨਾ, ਚਲੋ ਸਾਰੇ ਤਾਂ ਨਹੀਂ ਮੰਨਣੇ, ਪਰ ਚਲੋ ਕੋਈ 10 ਬੰਦੇ ਕੋਈ 10 ਵੀ ਜਿੰਨੇ ਵੀ ਵੇਖ ਕੇ ਹਨਾ ਕਿ ਲਾਉਣਗੇ, ਚਲੋ ਸਾਨੂੰ ਵੀ ਵਧੀਆ ਲੱਗੂਗਾ ਤੇ ਆਪਣਾ ਵੀ ਵਧੀਆ ਉਹ ਚੀਜ਼ ਆ। ਸੋ ਟਰਾਈ ਜ਼ਰੂਰ ਕਰਿਓ, ਕੋਈ ਨਹੀਂ ਹੌਲੀ ਹੌਲੀ ਟਰਾਈ ਕਰ ਲਿਓ। ਮੈਂ ਨਹੀਂ ਕਹਿੰਦਾ ਕੱਲ੍ਹ ਨੂੰ ਹੀ, ਬਟ ਹੌਲੀ ਹੌਲੀ ਕੋਈ ਗੱਲ ਨਹੀਂ। ਬਟ ਉਹ ਵੀ ਜਿਹੜੇ ਐਂਡ ਤੀਕਰ ਵਲੌਗ ਤੇ ਪਹੁੰਚੇ ਹੋਣਗੇ ਉਹੀ ਜਾਣਗੇ ਉੱਥੇ। ਤੇ ਬਾਕੀ ਫਿਰ ਵੀ ਰਿਕੁਐਸਟ ਹੀ ਆ, ਤੇ ਚਲੋ ਮਿਲਦੇ ਆਪਾਂ ਅੱਜ ਦੇ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ। ਕਹਿੰਦੇ ਨੇ ਇੱਥੇ ਨਵਦੀਪ ਕੌਰ ਜੀ ਗੋਲ ਗੱਪੇ ਖਾ ਰਹੇ ਨੇ, ਗੋਲ ਗੱਪੇ।